ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਚੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਲੋਕੀ ਮੰਗ ਮੰਗਾ ਕੇ ਆਪਣਾ ਬੋਲ ਬਣਾ ਕੇ ਬਹਿ ਗਏ ਨੇ, ਅਸੀਂ ਤਾਂ ਮਿੱਟੀ ਕਰ ਦਿੱਤਾ ਏ ਸੋਨਾ ਗਾਲ ਪੰਜਾਬੀ ਦਾ। ਜਿਹੜੇ ਆਖਣ ਵਿੱਚ ਪੰਜਾਬੀ ਵਸਤ ਨਹੀਂ ਤਹਿਜ਼ੀਬ ਨਹੀਂ, ਪੜ੍ਹ ਕੇ ਦੇਖਣ ਵਾਰਸ ਬੁੱਲਾ ਬਾਹੂ ਲਾਲ ਪੰਜਾਬੀ ਦਾ, ਮਨ ਦਾ ਮਾਸ ਖਵਾ ਦਿੰਦੇ ਨੇ। ਜਿਹੜਾ ਇਹਨੂੰ ਪਿਆਰ ਕਰੇ ਉਂਝ ਜਬਰਨ ਕੋਈ ਕਰ ਨਹੀਂ ਸਕਦਾ ਵਿੰਗਾ ਵਾਲ ਪੰਜਾਬੀ ਦਾ, ਉਂਝ ਜਬਰਨ ਕੋਈ ਕਰ ਨਹੀਂ ਸਕਦਾ ਵਿੰਗਾ ਵਾਲ ਪੰਜਾਬੀ ਦਾ। ਬਾਬਾ ਨਜ਼ਮੀ ਸਾਹਿਬ ਦੀਆਂ ਲਾਈਨਾਂ ਨੇ ਜੀ ਬਹੁਤ ਹੀ ਖੂਬਸੂਰਤ ਪੰਜਾਬੀ ਬਾਰੇ, ਔਰ ਬਾਬਾ ਨਜ਼ਮੀ ਜਦੋਂ ਵੀ ਲਿਖਦੇ ਨੇ ਪੰਜਾਬੀ ਬਾਰੇ ਤਾਂ ਐਂ ਖੁੱਲ੍ਹੇ ਅਤੇ ਬੇਬਾਕ ਲਿਖਦੇ ਨੇ ਅਤੇ ਬੋਲਦੇ ਨੇ। ਪਾਕਿਸਤਾਨ ਦੇ ਬਹੁਤ ਹੀ ਵਧੀਆ ਸ਼ਾਇਰ, ਉਹਨਾਂ ਦੀਆਂ ਲਾਈਨਾਂ ਨਾਲ ਮੈਂ ਹਾਜ਼ਰ ਹਾਂ ਜੀ ਜਗਤਾਰ ਸਿੰਘ ਜੱਗੀ। ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖਣ ਵਾਲੇ ਅਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪਿਆਰੇ ਪਿਆਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਹਮੇਸ਼ਾ ਹੀ ਤਰ੍ਹਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ ਸਲਾਮ ਹੈਲੋ ਹੈ ਅਤੇ ਨਾਲ ਦੀ ਨਾਲ ਬਹੁਤ ਬਹੁਤ ਨਿੱਘਾ ਸਵਾਗਤ ਅੱਜ ਦੇ ਇਸ ਲਾਈਵ ਸ਼ੋਅ ਦੇ ਵਿੱਚ। ਅੱਜ ਦਾ ਲਾਈਵ ਸ਼ੋਅ ਵੀ ਸਾਡੇ ਦਰਸ਼ਕਾਂ ਵਾਸਤੇ ਬਿਲਕੁਲ ਵੱਖਰਾ ਹੋਏਗਾ, ਬਿਲਕੁਲ ਆਨੰਦਮਈ ਹੋਏਗਾ, ਬਿਲਕੁਲ ਐਂਟਰਟੇਨਿੰਗ ਹੋਏਗਾ। ਬਾਕੀ ਜਿਹੜੀ ਮੈਂ ਗੱਲਬਾਤ ਸ਼ੁਰੂ ਦੇ ਵਿੱਚ ਕਰਦਾ ਹੁੰਦਾ ਉਹ ਮੈਂ ਅਗਲੇ ਸੈਗਮੈਂਟ ਦੇ ਵਿੱਚ ਕਰੂੰਗਾ, ਜਿਹੜੀ ਅਸੀਂ ਵੈਸੇ ਜਨਰਲ ਖਬਰਸਾਰ ਦੀ ਗੱਲ ਕਰੀਦੀ ਆ। ਪ੍ਰੋਗਰਾਮ ਦੇ ਸ਼ੁਰੂਆਤ ਦੇ ਵਿੱਚ ਹੀ ਮੈਂ ਅਸੀਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ, ਫਿਲਮਾਂ ਦਾ ਦੌਰ ਬਹੁਤ ਵਧੀਆ ਤਰੀਕੇ ਨਾਲ ਦੁਬਾਰਾ ਸ਼ੁਰੂ ਹੋਇਆ। ਪੰਜਾਬੀ ਫਿਲਮਾਂ ਦਾ ਕਹਿੰਦੇ ਸੁਨਹਿਰੀ ਦੌਰ ਚੱਲ ਰਿਹਾ ਸੀਗਾ ਅਤੇ ਵਿੱਚੋਂ ਕੋਵਿਡ ਦੌਰ ਆ ਗਿਆ ਅਤੇ ਕੋਵਿਡ ਦੌਰ ਤੋਂ ਬਾਅਦ ਇੱਕ ਵਾਰ ਫਿਰ ਵਧੀਆ ਦੌਰ ਪੰਜਾਬੀ ਫਿਲਮਾਂ ਦਾ ਸ਼ੁਰੂ ਹੋਇਆ, ਔਰ ਉਹਦੇ ਵਿੱਚ ਬਹੁਤ ਵਧੀਆ ਹੁੰਗਾਰਾ ਪੰਜਾਬੀਆਂ ਵੱਲੋਂ ਪੂਰੀ ਦੁਨੀਆ ਦੇ ਵਿੱਚ ਫਿਲਮਾਂ ਨੂੰ ਦਿੱਤਾ ਜਾ ਰਿਹਾ। ਅਤੇ ਫਿਲਮਾਂ ਦੀ ਕੜੀ ਵਿੱਚ ਗੱਲ ਕਰੀਏ ਤਾਂ ਫਿਲਮ ਯਾਰ ਅਣਮੁੱਲੇ ਰਿਟਰਨ ਆਈ ਹੈ ਜੀ। ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਅੱਜ ਆ ਜਾਣੀ ਹੈ, ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਦੇ ਵਿੱਚ ਕੱਲ੍ਹ ਨੂੰ ਆ ਜਾਣੀ ਹੈ 10 ਸਤੰਬਰ ਨੂੰ। ਯਾਰ ਅਣਮੁੱਲੇ ਦੀ ਅਸੀਂ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇੱਕ ਬਹੁਤ ਵਧੀਆ ਫਿਲਮ ਪਹਿਲਾਂ ਵੀ ਯਾਰ ਨੂੰ ਅਣਮੁੱਲੇ ਆਈਆਂ ਨੇ ਫਿਲਮਾਂ ਅਤੇ ਉਹਦੀ ਕੜੀ ਅੱਗੇ ਹੈਗੀ ਆ। ਅਤੇ ਫਿਲਮ ਨੰਬਰ 2 ਨੰਬਰ 3 ਜਾਂ ਰਿਟਰਨਸ ਆ ਇਹ ਤਾਂ ਹੀ ਬਣਦੀਆਂ ਹੁੰਦੀਆਂ ਜੇ ਪਹਿਲੀਆਂ ਬਹੁਤ ਵਧੀਆ ਰਹੀਆਂ ਹੋਣ। ਅਤੇ ਬਾਕੀ ਇਹਦੀ ਸਟਾਰਕਾਸਟ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਨ ਵਾਲੇ ਇਹਦੇ ਸਾਰੇ ਟੀਮ ਬਹੁਤ ਵਧੀਆ, ਸ਼੍ਰੀ ਫਿਲਮ ਅਤੇ ਜਰਨੈਲ ਘੁਮਾਨ ਉਹਨਾਂ ਨੇ, ਬਾਕੀ ਸਾਰਾ ਕੁਝ ਵਧੀਆ। ਸੋ ਅੱਜ ਵੀ ਅਸੀਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਵਿੱਚ ਇਸ ਫਿਲਮ ਦੀ ਪ੍ਰਮੋਸ਼ਨ ਵਾਸਤੇ, ਪ੍ਰਮੋਸ਼ਨ ਤੋਂ ਭਾਵ ਇਹ ਹੈ ਕਿ ਇਸ ਫਿਲਮ ਬਾਰੇ ਜਾਣਕਾਰੀ ਦੇਣ ਵਾਸਤੇ, ਇਹ ਫਿਲਮ ਦੇ ਵਿੱਚ ਕੀ ਹੈ, ਕੀ ਦਰਸ਼ਕਾਂ ਨੂੰ ਦੇਖਣ ਨੂੰ ਮਿਲੇਗਾ ਉਹਦੇ ਵਾਸਤੇ। ਇਸ ਫਿਲਮ ਦੇ ਵਿੱਚ ਹੀਰੋ ਦਾ ਕਿਰਦਾਰ ਕਰ ਰਹੇ ਨੇ ਬਹੁਤ ਹੀ ਵਧੀਆ ਗਾਇਕ ਕਲਾਕਾਰ, ਅਤੇ ਉਸ ਤੋਂ ਵੀ ਵਧੀਆ ਗੱਲ ਕਰੀਏ ਤਾਂ ਇੱਕ ਇਨਸਾਨ, ਉਦੋਂ ਵੀ ਵੱਡੇ ਇਨਸਾਨ ਪ੍ਰਭ ਗਿੱਲ, ਉਹਨਾਂ ਨਾਲ ਅੱਜ ਗੱਲ ਕਰਾਂਗੇ ਥੋੜ੍ਹੀ ਦੇਰ ਵਾਸਤੇ, ਉਸ ਬਾਅਦ ਤੁਹਾਡੀਆਂ ਕਾਲਾਂ ਜਿਹੜੀਆਂ ਉਹ ਲਵਾਂਗੇ। ਹਾਂਜੀ ਪ੍ਰਭ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਹੋਰ ਠੀਕ ਠਾਕ ਜੀ? ਬਹੁਤ ਕਿਰਪਾ ਮਾਲਕ ਦੀ, ਤੁਸੀਂ ਸੁਣਾਓ ਜੀ, ਕਿੱਦਾਂ? ਬਹੁਤ ਵਧੀਆ। ਮੈਂ ਕਿਹਾ ਜ਼ਿੰਦਗੀ ਦੇ ਵਿੱਚ ਨਾ ਕੁਝ ਇੱਕ ਬੰਦੇ ਐਸੇ ਮਿਲਦੇ ਨੇ, ਸਾਰੇ ਨਹੀਂ ਹੁੰਦੇ ਇੱਦਾਂ, ਵੀ ਜਿਹਨਾਂ ਨੂੰ ਦੇਖ ਕੇ ਊਂ ਹੀ ਚਾਅ ਚੜ੍ਹ ਜਾਂਦਾ ਹੈ। ਕੋਈ ਬਾਹਲਾ ਵਾਹ ਵਾਸਤਾ ਵੀ ਕਈ ਵਾਰੀ ਨਹੀਂ ਹੁੰਦਾ, ਅਤੇ ਪਰ ਗੱਲ ਕਰਕੇ ਮਜ਼ਾ ਆ ਜਾਂਦਾ, ਇੱਕ ਦਿਲੋਂ ਗੱਲ ਕਰਨ ਨੂੰ ਦਿਲ ਕਰਦਾ। ਅਤੇ ਮੇਰੇ ਵਾਸਤੇ ਪ੍ਰਭ ਗਿੱਲ ਇੱਕ ਉਹਨਾਂ ਦੇ ਵਿੱਚੋਂ ਨਾਮ ਹੈ, ਬਹੁਤ ਪਿਆਰਾ ਇਨਸਾਨ ਸਾਡਾ, ਬਹੁਤ ਪਿਆਰਾ ਛੋਟਾ ਵੀਰ। ਬਹੁਤ ਸ਼ੁਕਰੀਆ ਜੱਗੀ ਭਾਅ ਜੀ। ਅੱਛਾ ਪ੍ਰਭ ਜੀ, ਆਪਾਂ ਗੱਲ ਪਹਿਲਾਂ ਫਿਲਮ ਦੀ ਸ਼ੁਰੂ ਕਰਦੇ ਹਾਂ, ਯਾਰ ਅਣਮੁੱਲੇ ਰਿਟਰਨ ਦੀ। ਬਾਕੀ ਦੀ ਗੱਲ ਜਿਹੜੀ ਹੈ ਜ਼ਿੰਦਗੀ ਬਾਰੇ ਜਾਂ ਹੋਰ ਗਾਣਾ ਗੀਤਾਂ ਬਾਰੇ, ਉਹ ਅਸੀਂ ਅਗਲੇ ਹਿੱਸੇ 'ਚ ਰੱਖਾਂਗੇ। ਯਾਰ ਅਣਮੁੱਲੇ ਦੀ ਕਾਫੀ ਚਰਚਾ ਹੋ ਚੁੱਕੀ ਹੈ ਰਿਲੀਜ਼ ਤੋਂ ਪਹਿਲਾਂ, ਅਤੇ ਤੁਹਾਡੇ ਇੰਡੀਆ ਦੀ ਗੱਲ ਕਰੀਏ ਤਾਂ ਅੱਜ ਰਿਲੀਜ਼ ਹੋ ਜਾਏਗੀ ਜੀ? ਜੀ ਹਾਂਜੀ, ਅੱਜ 10 ਸਪਤੰਬਰ ਨੂੰ ਸਾਡੇ ਇੱਥੇ ਰਿਲੀਜ਼ ਹੋ ਚੁੱਕੀ ਹੈ ਜੀ। ਕੱਲ ਪ੍ਰੀਮੀਅਰ ਸੀਗਾ, ਮੈਂ ਕੱਲ ਪ੍ਰੀਮੀਅਰ ਦੇਖਿਆ ਐਂਡ ਪਹਿਲੀ ਵਾਰ ਆਪਣੇ ਆਪ ਨੂੰ ਵੱਡੇ ਪਰਦੇ ਤੇ ਦੇਖ ਕੇ ਮੈਂ ਬਹੁਤ ਖੁਸ਼ ਹੋਇਆ। ਸੋ ਤੁਹਾਨੂੰ ਦੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਬੇਨਤੀ ਕਿ ਮੇਰੀ ਫਿਲਮ, ਮੇਰੀ ਪਹਿਲੀ ਫਿਲਮ ਹੈ ਅਤੇ ਯਾਰ ਅਣਮੁੱਲੇ ਰਿਟਰਨਸ ਫਿਲਮ ਰਿਲੀਜ਼ ਹੋ ਚੁੱਕੀ ਹੈ। ਸੋ ਸਾਰੇ ਜਾਣੇ ਜ਼ਰੂਰ ਦੇਖਿਓ। ਅਤੇ ਆਸਟ੍ਰੇਲੀਆ, ਨਿਊਜ਼ੀਲੈਂਡ ਤਾਂ ਮੇਰੇ ਖਿਆਲ ਲੋਕ ਦੇਖ ਚੁੱਕੇ ਹੋਣੇ ਆ ਪਹਿਲਾਂ ਰਿਲੀਜ਼ ਹੋ ਜਾਂਦੀ ਉੱਥੇ? ਜੀ ਹਾਂਜੀ, ਮੈਨੂੰ ਸੋਸ਼ਲ ਮੀਡੀਆ 'ਤੇ ਮੈਸੇਜਸ ਆਉਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਦੇਖ ਲਈਆ ਐਂਡ ਬਹੁਤ ਸਾਰਾ ਅੱਛਾ ਹੁੰਗਾਰਾ ਮਿਲ ਰਿਹਾ। ਸੋ ਹੋਰ ਪਿਆਰ ਦੀ ਉਮੀਦ ਅਸੀਂ ਕਰ ਰਹੇ ਹਾਂ। ਬਹੁਤ ਪਿਆਰ ਮਿਲਣਾ ਜੀ, ਬਹੁਤ ਪਿਆਰ ਮਿਲਣਾ। ਤੁਹਾਡੀ ਫੈਨ ਫੋਲੋਇੰਗ ਵੈਸੇ ਹੀ ਬਹੁਤ ਆ ਸਾਰਿਆਂ ਦੀ, ਜਿੰਨੇ ਵੀ ਇਹਦੇ 'ਚ ਤੁਸੀਂ ਕੰਮ ਕਰਨ ਵਾਲੇ ਹੋ, ਅਤੇ ਬਾਕੀ ਤਾਂ ਦਰਸ਼ਕ ਵੀ ਦੇਖਣਗੇ। ਅੱਛਾ, ਅਸੀਂ ਪਹਿਲਾਂ ਇਹ ਜ਼ਿਕਰ ਕਰਨਾ ਚਾਹਾਂਗੇ ਸਾਡੇ ਦਰਸ਼ਕਾਂ ਵਾਸਤੇ, ਇਸ ਫਿਲਮ ਦਾ ਫਿਰ ਸੁਆਬ ਕਿਵੇਂ ਬਣਿਆ? ਤੁਸੀਂ ਆਖਿਆ ਵੀ ਪਹਿਲੀ ਫਿਲਮ ਹੈ ਤੁਹਾਡੀ, ਅਤੇ ਕਿਵੇਂ ਸੁਆਬ ਬਣਿਆ ਪਹਿਲੀ ਫਿਲਮ ਦਾ ਜੀ? ਆਵਾਜ਼ ਆ ਰਹੀ ਤੁਹਾਨੂੰ? ਇਹ ਫਿਲਮ ਜੀ ਹਾਂਜੀ ਬਿਲਕੁਲ ਆ ਰਹੀ ਹੈ ਜੀ। ਹਾਂਜੀ ਹਾਂਜੀ ਬੋਲੋ, ਤੁਹਾਡਾ ਇੰਟਰਨੈਟ ਵੀਕ ਲੱਗਦਾ। ਕਿਹੜੀ ਜਗ੍ਹਾ ਬੈਠੇ ਹੋ? ਮੋਹਾਲੀ? ਇੱਥੇ ਚੰਡੀਗੜ੍ਹ ਕਿ ਕਿਤੇ ਪਿੰਡ? ਮੈਂ ਚੰਡੀਗੜ੍ਹ ਬੈਠਾ ਜੀ, ਪਰ ਇੱਕ ਮਿੰਟ ਮੈਂ ਫਿਰ
हाँ वो वाईफाई मेरे ख्याल ऑफ कर दियो तो ज़्यादा बैटर हो जू, कुछ यहोजा करना पैंता हों इन ढापन जी इंटरनेट की हैगी उदा तो कहें भी सरकार ने 4G 5G दिते है, 5G वह घर के कट्ठे नहीं होंगे पर जरूर 5G दिते है। हाँ जी पहली फिल्म सब की गल करते आप। हाँ जी किवें बनया जी? मैं पहली फिल्म की गल कर रहा है कि इस फिल्म दे गुरी का किरदार है जिहड़ा कि आर्या बब्बर ने पिछले नरमुले दे विच निभाया सीगा। हाँ जी वो किसी वजह करके वो किसी होर फिल्म दे विच बिजी होण करके उन्हां दी लुक चेंज होई होई सी ते इस करके आर्या इह फिल्म दा वो किरदार कर नहीं पाया। सो हैरी पट्टी दे कहण मुताबक उन्हां नूं एक उच्चा लम्मा गभरू जिद्दां तुसीं यार पहला देखिया आर्या नूं, सो थोड़ा गुस्से जी वाला मुंडा चाहिदा सी। सो वो उन्हां नूं उन्हां ने जिद्दां भी वर्क कीता या जिद्दां भी देखिया सोशल मीडिया ते या किद्दां उन्हां नूं मैनूं मेरे बारे पता लग्गिया तां फिर उन्हां ने मैनूं रीच कीती। अच्छा, ते मेरे लिए फिल्म नूं हामी भरन दा सब तों वड्डा कारण एक तां यार अनमुल्ले अपने आप दे विच सी, बड़ी वड्डी फिल्म पहला रही है एंड ये उहदा अगला भाग बनन जा रहा सी। जी फिर हरीश वीरा, हरीश वर्मा एंड यूवी युवराज हंस वो ऑलरेडी मेरे दोस्त ने पुराने, असी इकट्ठे बहुत साडा प्यार है सारयां दा ही जी, ते वो भी एक वड्डा कारण सी। ते हैरी पट्टी जिहड़े डायरैक्टर साहब ने मैं उन्हां नूं भी एक वड्डा कारण मानदा क्योंकि मैनूं सिर्फ यही सी कि जे मैं अपना फिल्मी करियर शुरू करां तां किसी चंगे हथ किसी चंगे सियाने बंदे की उंगल फड़ के ही कम किया जाए। सो मैनूं ये चंगी ओपरचुनिटी लगी। इहनूं फिर तुसीं किस एंगल नाल देखदे हो, सूत लगा देखदे हो करांगे ता चंगा करांगे, उदू ना करना ज्यादा बेटर है। सो उही गल के मैं चंगे एक चंगी ओपरचुनिटी दी चंगे मौके दी चंगी ऑफर दी वेट कर रहा सी ते शायद ये मैनू मैनू बिलकुल एज ए बतौर पहला काम मैनू ये पहली फिल्म मैनू ये चंगी ऑफर इस तो मैनू लग्या कि बैटर नहीं हो सकती। वैसे भी तीन दोस्तों की कहानी है तो मेरा काम मैनू टेंशन थोड़ी जी घट हो जानी सी, मैनू इदा लगता सी जे कल्ले वाली फिल्म कर दी तो शायद पहले हिसाब नाल औखा मैनू भी हुंदा है ना। सो इहदे विच ये होया कि इहदे विच तुसीं मैं आराम नाल सौखा जिहा करके ते अपना काम करता। वाह जी, ते वैसे वड्डे पर्दे दी चाहना जिहड़ी हर बंदे दी हुंदी है, फिर तजर्बा तुहाडा किवें रिहा जी? बहुत देर तो तुसीं चाहुंदे होवोगे फिल्मां दे विच पैर धरना। जी बिल्कुल, जिद्दां मैं दस्सिया कि मैं म्यूजिक लई भी अपने गाणियां लई भी थोड़ा जिहा चुण चुण के काम करदा, सो उदां ही मैं फिल्मां बारे सोचिया सी। तजर्बा बहुत अच्छा सी, गाणियां नालों औखा सी पर उही गल के मेरे तो ज्यादा हैरी ने मेरे ते विश्वास दिखाया, हैरी पट्टी साडे डायरेक्टर साहब ने कि नहीं प्रभ तू करेगा ये एंड तू करना ही करना है। सो मैं तो उन्होंने पहले दिन ही कहता सी भी वीरे तुसी करवाना मेरे तो जो करवाना मैं कुछ नहीं करना, सो हुण तुसी मैनूं आपदे हिसाब नाल चलाओगे तो मैं उदा ही चली जाऊंगा। सो उही होया जिन्हों कहें आप डायरैक्टर एक्टर कहने होंने जिन्होंने आप डायरैक्टर का एक्टर हाँ, सो आप डायरैक्टर एक्टर कर बन के जो भी उन्हें कहा वो मैं करता गया एंड सारे पसंद आ रहा। कल प्रीमियर सीगा ते आज फिल्म सारी कित लग गई, उम्मीद करदा कि सारे मेरे पहले काम नूं पसंद करेंगे। हाँ बिल्कुल नहीं जी, एक वधिया गल पंजाबी फिल्मों वास्ते भी हैगी, एक होर वधिया एक्टर कह लो वधिया हीरो कह लो जां वधिया इंसान एक पंजाबी फिल्मां नूं होर मिल गया, बहुत वधिया गल है। साडियां भी शुभ कामनावां सारियां जी, साडे जस पंजाबी वालों सारी टीम वालों ते मेरे वालों भी तुहानूं बहुत बहुत शुभकामना कामनावां इस पहली फिल्म वास्ते। ते हुण असीं देखो स्टोरी तां असीं नहीं पुछांगे क्योंकि जदों ट्रेलर देखदे असीं खास तौर थिएटरिकल ट्रेलर जिहड़ा हैगा 2-2.5 मिंट दा जिहदे 'च फिर पता लग जांदा काफ़ी कुछ वो देखते हैं, तो फिल्म दे विच इउं लगदा भी एक वक्री तरह दे ट्विस्ट भी होणगे ते कॉमेडी भी होएगी ते इमोशन भी होणगे। सो तुहानूं तुसीं इस फिल्म नूं किवें देखदे हो, किहड़ी चीज़ हावी है चाहे कॉमेडी इमोशन जां फिर जिहड़े वधिया ट्विस्ट जिहड़ा कहानी दा? ਭਾਜੀ ਇੱਕ ਵਾਰੀ ਦੁਬਾਰਾ ਸਵਾਲ ਪੁੱਛਿਓ ਪਲੀਜ਼ ਮੈਨੂੰ। ਅੱਛਾ ਮੈਂ ਕਿਹਾ ਜੀ ਫਿਲਮ ਦੇ ਟ੍ਰੇਲਰ ਤੋਂ ਲੱਗਦਾ ਵਿੱਚੋਂ ਮੇਰੇ ਖਿਆਲ ਇੰਟਰਨੈਟ ਦੀ ਪ੍ਰੋਬਲਮ ਆ ਰਹੀ, ਟ੍ਰੇਲਰ ਤੋਂ ਇਹ ਲੱਗਦਾ ਕਿ ਫਿਲਮ ਦੇ ਵਿੱਚ ਕੋਮੇਡੀ ਵੀ ਹੈ ਬਹੁਤ ਅਤੇ ਟਵਿਸਟ ਵੀ ਹੈ ਇਮੋਸ਼ਨ ਵੀ ਹੈ, ਅਤੇ ਤੁਸੀਂ ਤਿੰਨਾਂ 'ਚੋਂ ਕਿਹੜੀ ਚੀਜ਼ ਜ਼ਿਆਦਾ ਇਹਦੇ 'ਚ ਮਹਿਸੂਸ ਕੀਤੀ ਫਿਲਮ ਦੇ ਵਿੱਚ ਪ੍ਰੀਮੀਅਰ ਦੇਖ ਕੇ? ਜੇ ਮੈਂ ਫਿਲਮ ਦੀ ਗੱਲ ਕਰਾਂ ਤਾਂ ਜੀ ਫਿਲਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿੱਦਾਂ ਟਾਈਟਲ ਆਪਣੇ ਆਪ ਦੇ ਵਿੱਚ ਫਿਲਮ ਦਾ ਇੱਕ ਮੈਂ ਕਹਿੰਦਾ ਵੀ ਇੱਕ ਸਾਰਾ ਨਿਚੋੜ ਕੱਢ ਦਿੰਦਾ ਕਿ ਫਿਲਮ ਕਾਹਦੇ ਬਾਰੇ ਹੈ। ਇਹ ਯਾਰਾਂ ਬਾਰੇ ਫਿਲਮ ਹੈ, ਰਿਸ਼ਤਿਆਂ ਬਾਰੇ ਫਿਲਮ ਹੈ, ਦੋਸਤੀ ਬਾਰੇ ਫਿਲਮ ਹੈ। ਸੋ ਇਹ ਸਾਰਾ ਕੁਛ ਹੀ ਹੈ, ਇਹ ਪ੍ਰੋਪਰ ਮਤਲਬ
एक पैकेज जिन्हों आप कह सकते हैं यो है, ये हादसे भी ने, ये कॉलेज लाइफ भी है, हर एक बंदा अपने कॉलेज लाइफ नू याद करूगा देख के, मैनु पक्का यकीन है। तो आई एम श्योर के जो जो फिल्म देखूगा वो अपने कॉलेज के दिनों याद करूगा। एंड फिल्म दे विच रोमांस भी है, फिल्म दे विच थोड़ी उदासी भी है, किदा रिश्ते टुटते हैं, किदा गलत फहमिया नाल फिर दोबारा जे तुसी जोर लाने हो तो रिश्ते फिर दोबारा जुड़ भी जाते हैं। सो बहुत कुछ है, एक चंगा मैसेज, पर दोस्ती एंड दोस्त कॉलेज टाइम दियां गल्लां ने ज़्यादा। अच्छा, ये संगीत की गल करिए तो गाने वाहवा पसंद किए जा रहे, फिल्म के चंगे पसंद किए जा रहे हैं गाने, तो कि संगीत हैगा तो तुम भी गाए ये गाने कोई या किड़े किड़े सिंगर के ने? जी बिल्कुल जी, मेरे ख्याल कोई थोड़ी जी। हाँ जी, इस फिल्म दे विच 8-9 गाने ने, एंड विचो एक गाना मैं गाया हुआ जी। तो संगीत कि जी? हैलो, हाँ जी, आवाज़ आ रही थानू मेरी? वाह, मैं तो मेरी आवाज़ सही आ रही है, तो आवाज़ आ रही है जी? प्रभ जी, मैं टुट के आवाज़ आ रही है भाजी। हाँ, टुट के कारण तो कोई है नहीं, तो इंटरनेट की प्रॉब्लम हो सकती है। जे हुण आवाज़ आ रही सही तो ठीक है, नहीं तो आप फिर ब्रेक लै लें, ब्रेक सैट कर लें। सही आ रही है जी? हुण सही आई है। हाँ जी, तो संगीत कि हैगा, एक गाना तुसीं गाया, बाकी कि ने गाए? ਇਹਦੇ ਵਿੱਚ ਕਮਲ ਖਾਨ ਹੋਣਾ ਨੇ, ਨਿੰਜੇ ਨੇ ਗਾਣਾ ਗਾਇਆ ਜੀ, ਹਿੰਮਤ ਸੰਧੂ ਦਾ ਗਾਣਾ ਇਹਦੇ ਵਿੱਚ, ਮੇਰੇ ਗਾਣੇ ਨੇ, ਇੱਕ ਮੈਂ ਅਤੇ ਯੂਵੀ ਨੇ ਗਾਇਆ, ਇੱਕ ਮੇਰਾ ਇਕੱਲੇ ਦਾ ਗਾਣਾ। ਸੋ ਅਲੱਗ ਅਲੱਗ ਮਿਊਜ਼ਿਕ ਡਾਇਰੈਕਟਰਸ ਨੇ, ਜਿਵੇਂ ਮੰਨਤ ਨੂਰ ਹੋਣਾ ਦਾ ਇੱਕ ਗਾਣਾ ਹੈ, ਅਲੱਗ ਅਲੱਗ ਸਿੰਗਰਸ ਐਂਡ ਅਲੱਗ ਅਲੱਗ ਮਿਊਜ਼ਿਕ ਡਾਇਰੈਕਟਰਸ ਨੇ ਇਹਦੇ ਵਿੱਚ ਕੰਮ ਕੀਤਾ ਹੋਇਆ। ਗੁਰਮੀਤ ਭਾਅ ਜੀ ਦਾ ਮਿਊਜ਼ਿਕ ਹੈ, ਮਤਲਬ ਓਵਰਆਲ ਫਿਲਮ ਦਾ ਮਿਊਜ਼ਿਕ ਜਿਹੜਾ ਉਹ ਗੁਰਮੀਤ ਭਾਅ ਜੀ ਹੋਣਾ ਦਾ ਆ। ਸੋ ਇੱਦਾਂ ਅਲੱਗ ਅਲੱਗ ਟੀਮ, ਜਿਹੜਾ ਜਿਹੜਾ ਵੀ ਸਾਨੂੰ ਢੁੱਕਦਾ ਗਾਣਾ ਚੰਗਾ ਲੱਗਿਆ ਮਾਹੌਲ ਦੇ ਹਿਸਾਬ ਨਾਲ, ਅਸੀਂ ਉਹ ਗਾਣਾ ਪਿੱਕ ਕਰ ਲਿਆ ਜੀ। ਅਸੀਂ ਇਸ ਫਿਲਮ ਦਾ ਗੀਤ ਜਿਹੜੇ ਆ ਤੁਹਾਡੀ ਜ਼ਬਾਨੀ ਦੋ ਲਾਈਨਾਂ ਸੁਣਾਂਗੇ, ਪਰ ਬ੍ਰੇਕ ਤੋਂ ਬਾਅਦ ਦੋ ਲਾਈਨਾਂ ਜਿਹੜਾ ਤੁਹਾਡਾ ਗਾਇਆ ਹੋਇਆ ਗੀਤ ਹੈ, ਠੀਕ ਹੈ ਜੀ? ਜੀ ਬਿਲਕੁਲ, ਮੈਂ ਜ਼ਰੂਰ ਸੁਣਾ ਦੂੰਗਾ ਜੀ। ਆਪਾਂ ਬ੍ਰੇਕ ਲੈਂਦੇ ਹਾਂ ਇੱਕ ਪਹਿਲਾਂ, ਆਪਾਂ ਬ੍ਰੇਕ ਲੈਂਦੇ ਹਾਂ ਪ੍ਰਭ ਜੀ, ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਅਸੀਂ ਆਵਾਂਗੇ ਤੇ ਫਿਰ ਅਸੀਂ ਗਾਣਾ ਸੁਣਾਂਗੇ ਤੇ ਫਿਰ ਅਸੀਂ ਹੋਰ ਗੱਲਾਂ ਕਰਾਂਗੇ ਤੁਹਾਡੀ ਜ਼ਿੰਦਗੀ ਬਾਰੇ, ਠੀਕ ਹੈ ਜੀ? ਇੱਕ ਬ੍ਰੇਕ ਲੈ ਲੈਂਦੇ ਹਾਂ ਜੀ। ਪ੍ਰਭ ਗਿੱਲ ਜੋ ਕਿ ਸਿੰਗਰ ਦੇ ਤੌਰ 'ਤੇ ਪਹਿਲਾਂ ਸਥਾਪਿਤ ਨੇ ਪਹਿਲਾਂ, ਅਤੇ ਹੁਣ ਫਿਲਮ ਦੇ ਵਿੱਚ ਵੀ ਉਹ ਆਏ ਨੇ ਹੀਰੋ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਬ੍ਰੇਕ ਤੋਂ ਬਾਅਦ ਇੱਕ ਸੈਗਮੈਂਟ ਉਹਨਾਂ ਨਾਲ ਕਰਾਂਗੇ, ਉਸ ਤੋਂ ਬਾਅਦ ਅਸੀਂ ਜਿਹੜੀਆਂ ਕਾਲਾਂ ਤੁਹਾਡੀਆਂ ਲਵਾਂਗੇ, ਆਪਾਂ ਜਿਵੇਂ ਅਕਸਰ ਕਾਲਾਂ ਲੈਂਦੇ ਹਾਂ ਉਹ ਵੀ ਹੋਏਗਾ, ਅਤੇ ਫਿਲਹਾਲ ਇੱਕ ਬ੍ਰੇਕ ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ, ਇੱਕ ਵਾਰ ਫਿਰ ਬ੍ਰੇਕ ਤੋਂ ਬਾਅਦ, ਅਤੇ ਪ੍ਰਭ ਗਿੱਲ ਸਾਹਿਬ ਸਾਡੇ ਨਾਲ ਜੁੜੇ ਨੇ। ਅਸਲ ਦੇ ਵਿੱਚ ਅਸੀਂ ਗੱਲ ਜਿਹੜੀ ਕਰ ਰਹੇ ਸੀ ਬ੍ਰੇਕ ਤੋਂ ਪਹਿਲਾਂ ਉਹ ਕਰ ਰਹੇ ਸੀਗੇ ਯਾਰ ਅਨਮੁੱਲੇ ਰਿਟਰਨ ਫਿਲਮ ਜਿਹੜੀ ਕਿ ਰਿਲੀਜ਼ ਹੋ ਰਹੀ ਹੈ ਇੰਡੀਆ ਦੇ ਵਿੱਚ, ਅੱਜ ਹੋ ਗਈ ਹੈ, ਅਮੈਰੀਕਾ ਦੇ ਵਿੱਚ ਵੀ ਅੱਜ ਸ਼ਾਇਦ ਹੋ ਗਈ ਹੋਏਗੀ, ਨਹੀਂ ਸਵੇਰੇ ਹੋ ਜਾਏਗੀ। ਜਿਹੜੇ ਥੀਏਟਰ ਹੈਗੇ ਨੇ ਉਹ ਅਸੀਂ ਨਾਲ ਨਾਲ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਟਰੇਸੀ ਦੇ ਵਿੱਚ, ਸਟੂਡੀਓ ਦੀ ਗੱਲ ਕਰੀਏ, ਸਟੂਡੀਓ ਨੇੜੇ ਟਰੇਸੀ ਦੇ ਵਿੱਚ ਇਹ ਫਿਲਮ ਲੱਗੀ ਹੋਈ ਹੈ, ਸਾਡੇ ਦਰਸ਼ਕ ਜਿਹੜੇ ਨੇ ਉਹ ਜਾ ਕੇ ਦੇਖ ਸਕਦੇ ਨੇ ਜੀ। ਪ੍ਰਭ ਜੀ, ਇੱਕ ਵਾਰ ਫਿਰ ਸਵਾਗਤ ਜੀ। ਜੀ ਜੀ ਭਾਅ ਜੀ, ਹਾਂ ਬਿਲਕੁਲ ਬਿਲਕੁਲ, ਫਿਲਮਾਂ ਇੱਥੇ ਜਿਹੜੀ ਟਰੇਸੀ ਦੇ ਵਿੱਚ ਲੱਗੀ ਉਹ ਸਾਡੇ ਸਟੂਡੀਓ ਤੋਂ ਨੇੜੇ ਹੀ ਹੈ, ਟਰੇਸੀ ਪੈਂਦਾ 10 ਮੀਲ 'ਤੇ ਹੀ ਆ ਅਸੀਂ, ਅਤੇ ਜ਼ਰੂਰ ਦੇਖ ਕੇ ਆਵਾਂਗੇ ਫਿਲਮ। ਹਾਂ, ਤੁਸੀਂ ਵੀ ਜ਼ਰੂਰ ਦੇਖੋਗੇ ਜਾ ਕੇ? ਅਸੀਂ ਤਾਂ ਦੇਖਦੇ ਜੀ, ਹਰ ਫਿਲਮ ਦੇਖੀ ਦੀ ਹੈ ਵੈਸੇ ਹੀ, ਚਲੋ ਬਣਦਾ ਸਾਡਾ ਫਰਜ਼, ਸਾਡੇ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ, ਕੋਈ ਫਿਲਮ ਰਿਲੀਜ਼ ਹੁੰਦੀ ਕੋਈ ਸੌਖੀ ਨਹੀਂ, ਬੰਦਾ 2 ਘੰਟੇ ਫਿਲਮ ਦੇਖ ਕੇ ਕਹਿੰਦਾ ਯਾਰ ਗੱਲ ਨਹੀਂ ਬਣੀ, ਪਰ ਫਿਲਮ ਬਣਾਉਣ ਦੇ ਪਿੱਛੇ ਕਿੰਨੀ ਘਾਲਣਾ ਹੁੰਦੀ ਹੈ, ਉਹ ਜਿਹੜੇ ਵਾਲੇ ਲੋਕ ਨਹੀਂ ਦੇਖਦੇ। ਪਰ ਇਹ ਫਿਲਮ ਨੂੰ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਪਿੰਡ ਦੇ ਭਾਵ ਨੇਰਿਆਂ ਤੋਂ ਉੱਪਰ ਲੱਗ ਜਾਂਦੇ ਨੇ, ਫਿਲਮ ਨੂੰ ਬਹੁਤ ਵਧੀਆ ਹੁੰਗਾਰਾ ਮਿਲੇਗਾ, ਬਹੁਤ ਵਧੀਆ ਰਿਸਪੋਂਸ ਹੈਗਾ ਗਾਣਿਆਂ ਵਗੈਰਾ ਦਾ ਸਾਰਾ ਬਾਤ ਜੀ। ਬਹੁਤ ਸ਼ੁਕਰੀਆ। ਅੱਛਾ, ਅਸੀਂ ਹੁਣ ਥੋੜ੍ਹੀ ਜਿਹੀ ਗੱਲ ਪ੍ਰਭ ਗਿੱਲ ਬਾਰੇ ਕਰਨੀ ਚਾਹਾਂਗੇ, ਅਤੇ ਨਾਮ ਪੂਰਾ ਕੀ ਹੈਗਾ ਪ੍ਰਭ ਗਿੱਲ ਦਾ ਪੂਰਾ? ਮੇਰਾ ਪੂਰਾ ਨਾਮ ਭਾਅ ਜੀ ਪ੍ਰਭਲੀਨ ਹੈ ਜੀ, ਪ੍ਰਭਲੀਨ, ਪ੍ਰਭਲੀਨ ਸਿੰਘ ਗਿੱਲ। ਪਰ ਜੀ ਜਦੋਂ ਗਾਉਣ ਲੱਗੇ ਉਦੋਂ ਫਿਰ ਛੋਟਾ ਕਰ ਲਿਆ ਸੀ, ਇਕੱਲਾ ਪ੍ਰਭ ਰੱਖ ਲਿਆ ਸੀ, ਪ੍ਰਭ ਗਿੱਲ। ਹਾਂ, ਪਰ ਨਾ ਮੈਂ ਇੱਕ ਜ਼ਰੂਰ, ਇਹਦੇ ਨਾਲ ਕੋਈ ਲੈਣ ਦੇਣ ਨਹੀਂ ਇਸ ਗੱਲ ਨਾਲ, ਪਰ ਮੇਰੀ ਵੈਸੇ ਆਪਣੀ ਸੋਚ ਹੈ ਕਿ ਅਸੀਂ ਵੀ ਜਿਵੇਂ ਛੋਟਾ ਨਾ ਕਰ ਲਿਆ, ਜਗਤਾਰ ਜੱਗੀ ਕਰ ਲਿਆ, ਉਹਨਾਂ ਕਹਿੰਦੇ ਭਗਵੰਤ ਮਾਨ ਕਰ ਲਿਆ, ਪਰ ਹੁਣ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਸਾਨੂੰ ਵਿੱਚ ਸਿੰਘ ਜ਼ਰੂਰ ਲਾਉਣਾ ਚਾਹੀਦਾ, ਪ੍ਰਭ ਸਿੰਘ ਗਿੱਲ। ਜੇ ਅੱਜ ਅਸੀਂ ਸਿੰਘ ਇਸ ਪੀੜ੍ਹੀ 'ਚੋਂ ਖਤਮ ਹੋ ਗਿਆ ਤਾਂ ਅਗਲੀਆਂ ਪੀੜ੍ਹੀਆਂ ਤੋਂ ਸਿੰਘ ਜਮ੍ਹਾਂ ਹੀ ਗਾਇਬ ਹੋਣਾ। ਚਲੋ, ਇਹ ਇੱਕ ਅਲੱਗ ਵਿਸ਼ਾ। ਅਤੇ ਲੁਧਿਆਣੇ ਤੁਸੀਂ, ਤੁਹਾਡਾ ਬਰਥ ਹੋਇਆ ਨਾ? ਜੀ ਬਿਲਕੁਲ। ਅਤੇ ਪਰਿਵਾਰ ਖੇਤੀਬਾੜੀ ਜੀ, ਫਾਦਰ ਸਾਹਿਬ ਜਾਂ ਕੋਈ ਇਸ ਲਾਈਨ ਦੇ ਵਿੱਚ ਪਹਿਲਾਂ ਸੀਗੇ, ਗਾਇਕੀ ਦੀ ਲਾਈਨ ਦੇ ਵਿੱਚ ਜਾਂ ਐਂਟਰਟੇਨਮੈਂਟ ਜਾਂ ਕੋਈ ਸਾਹਿਤ ਦੀ? ਨਹੀਂ, ਖੇਤੀਬਾੜੀ ਵਾਲੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਜੀ, ਪਰ ਡੈਡ ਨੂੰ ਡਰਾਮਾ ਆਰਟਿਸਟ ਰਹੇ ਨੇ, ਉਹਨਾਂ ਨੂੰ ਸਿੰਗਿੰਗ ਦਾ ਵੀ ਸ਼ੌਂਕ ਸੀਗਾ,
ਪਰ ਕਿਸੇ ਰੀਜ਼ਨ ਕਰਕੇ ਉਹ ਅੱਗੇ ਨਹੀਂ ਆ ਸਕੇ, ਪਰ ਅੱਜ ਵੀ ਉਹ ਮੇਰੇ ਨਾਲ ਹੁੰਦੇ ਨੇ ਐਂਡ ਹਮੇਸ਼ਾ ਮੇਰਾ ਸਾਥ ਦਿੰਦੇ ਨੇ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਂ ਆਪਣੇ ਪਾਪਾ ਦਾ, ਆਪਣੇ ਡੈਡ ਦਾ ਸੁਪਨਾ ਪੂਰਾ ਕਰ ਰਿਹਾ। ਸੋ ਹੌਲੀ ਹੌਲੀ ਲੱਗੇ ਹੋਏ ਆ ਮਿਹਨਤ ਕਰ। ਸੋ ਅਸੀਂ ਇਹ ਕਹਿ ਸਕਦੇ ਹਾਂ ਜੀ ਵਿਰਸੇ ਦੇ ਵਿੱਚ ਤੁਹਾਨੂੰ ਅੱਗੇ ਗੁੜਤੀ ਮਿਲੀ ਆ, ਬੇਸ਼ੱਕ ਕਿਸੇ ਤਰੀਕੇ ਨਾਲ ਮਿਲੀ ਆ। ਸੋ ਫਾਦਰ ਸਾਹਿਬ ਦਾ ਨਾਮ ਬਲਵਿੰਦਰ ਸਿੰਘ ਗਿੱਲ ਜੀ, ਬਿਲਕੁਲ ਬਲਵਿੰਦਰ ਸਿੰਘ ਗਿੱਲ, ਸਰਦਾਰ ਬਲਵਿੰਦਰ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦਾ ਮੈਂ ਦੇਖ ਰਿਹਾ ਸੀਗਾ। ਚਲੋ ਬਹੁਤ ਵਧੀਆ ਗੱਲ ਹੈ ਜਿੱਥੇ ਪਰਿਵਾਰ ਦਾ ਸਹਿਯੋਗ ਮਿਲ ਜਾਂਦਾ, ਨਹੀਂ ਤਾਂ ਕਈ ਪਰਿਵਾਰਾਂ ਦੇ ਵਿੱਚ ਕਾਫੀ ਸੰਘਰਸ਼ ਕਰਨਾ ਪੈਂਦਾ ਇਸ ਲਾਈਨ ਦੇ ਵਿੱਚ ਆਉਣ ਲਈ। ਜੀ ਹਾਂ ਜੀ, ਕਿਹੜੇ ਕੰਮਾਂ 'ਚ ਪੈ ਗਏ, ਚਾਹੀਦਾ ਕੰਮ ਕਰ ਲੈ, ਇਹ ਕਹਿੰਦੇ ਕਰਦੇ, ਅਤੇ ਤੁਹਾਡੇ ਤੁਸੀਂ ਲੱਕੀ ਹੋ, ਤੁਹਾਨੂੰ ਪਰਿਵਾਰ ਵੱਲੋਂ ਸਹਿਯੋਗ ਮਿਲਿਆ। ਅਤੇ ਫਿਰ ਗਾਉਣ ਦਾ ਸ਼ੌਕ ਸੀਗਾ ਬਚਪਨ ਤੋਂ ਹੀ ਸੀਗਾ, ਨਾਲ ਤੁਰਿਆ ਆਉਂਦਾ ਸੀ ਸਕੂਲ ਟਾਈਮ ਤੋਂ, ਕਿ ਬਾਅਦ ਦੇ ਵਿੱਚ ਕਿਸੇ ਨੂੰ ਦੇਖ ਕੇ ਗਾਇਕੀ ਦਾ ਸ਼ੌਕ ਪੈਦਾ ਹੋਇਆ? ਨਹੀਂ, ਸਕੂਲ ਟਾਈਮ 'ਚ ਮੈਂ ਬਿਲਕੁਲ ਨਹੀਂ ਗਾਇਆ ਭਾਅ ਜੀ। ਮੈਂ ਜਦੋਂ ਕਾਲਜ 'ਚ ਗਿਆ, ਮੈਂ ਉਦੋਂ ਮੈਂ ਕਾਲਜ ਦੀ ਭੰਗੜਾ ਟੀਮ ਨੂੰ ਜੁਆਇਨ ਕੀਤਾ ਐਂਡ ਭੰਗੜਾ ਪਾਉਣ ਲੱਗਿਆ ਪਹਿਲਾਂ। ਉਸ ਤੋਂ ਬਾਅਦ ਹੌਲੀ ਹੌਲੀ ਮਿਊਜ਼ਿਕ ਸਿੱਖ ਸੁਣ ਸੁਣ ਕੇ ਤਿੰਨ ਕੋਸ਼ਿਸ਼ ਕਰੀ ਦੀ ਸੀ ਗਾਉਣ ਦੀ। ਫਿਰ ਪਾਪਾ ਨੂੰ ਕਿਸੇ ਮੇਰੀ ਕਜ਼ਨ ਨੇ ਦੱਸਿਆ ਕਿ ਮੈਂ ਗਾ ਲੈਂਦਾ, ਵੀ ਇਹ ਵਧੀਆ ਗਾ ਲੈਂਦਾ ਮਾਮਾ ਜੀ। ਫਿਰ ਡੈਡ ਮੈਨੂੰ ਮੇਰੇ ਜਿਨ੍ਹਾਂ ਤੋਂ ਮੈਂ ਸਿੱਖਿਆ ਆ ਸੀ ਐਲ ਭੱਲਾ ਸਾਹਿਬ ਕੋਲ ਛੱਡ ਕੇ ਆਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ। ਅੱਛਾ ਜੀ। ਤੇ ਉਹਨਾਂ ਤੋਂ ਮੈਂ ਮਤਲਬ ਬੇਸਿਕਸ ਸਿੱਖੇ, ਉਹਨਾਂ ਤੋਂ ਮੈਂ ਪ੍ਰੋਪਰ ਟ੍ਰੇਨਿੰਗ ਲਈ ਗਾਉਣ ਦੀ, ਕਿੱਦਾਂ ਗਾਇਆ ਜਾਂਦਾ, ਹਾਰਮੋਨੀਅਮ ਦੀ, ਸਾਰਾ ਕੁਝ ਬੇਸਿਕਸ ਸਿੱਖੇ। ਤੇ ਉਸ ਤੋਂ ਬਾਅਦ ਮੈਂ ਇਹਨੂੰ ਪ੍ਰੋਪਰ ਪਰਸਿਊ ਕੀਤਾ ਐਂਡ ਫਿਰ ਮੈਂ ਬਾਈ ਦਿਲਜੀਤ ਦੋਸਾਂਝ ਹੋਣਾ ਨਾਲ ਐਜ਼ ਐਨ ਕੋਰਸ ਸਿੰਗਰ 4-5 ਸਾਲ ਗਾਉਂਦਾ ਰਿਹਾ। ਅੱਛਾ, ਉਹ ਵੀ ਐਕਸਪੀਰੀਅੰਸ ਹੈ ਕਾਫੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਵਧੀਆ। ਬਿਲਕੁਲ, ਸਟੇਜ ਦੇ ਐਕਸਪੀਰੀਅੰਸ ਦੇ ਐਜ਼ ਐਨ ਕੋਰਸ ਸਿੰਗਰ ਉਹਨਾਂ ਦਿਨ ਮੈਂ ਪਿੱਛੇ ਗਾਉਂਦਾ ਹੁੰਦਾ ਸੀ ਜੀ। ਅਤੇ ਜਿਵੇਂ ਪਹਿਲਾ ਗੀਤ, ਅਸੀਂ ਪਹਿਲੇ ਸਮਿਆਂ ਦੀ ਗੱਲ ਕਰੀਏ, ਜਦੋਂ ਅਸੀਂ ਸਾਡੀਆਂ ਕੈਸਟਾਂ ਕੁਸਟਾਂ ਆਈਆਂ, ਉਦੋਂ ਉਸ ਸਮੇਂ ਦੇ ਜਿਹੜੇ ਗਾਇਕ ਸੀਗੇ, ਉਹ ਸਮਾਂ ਇਹ ਸੀਗਾ ਵੀ ਭਾਈ ਕੰਪਨੀ ਵਾਲੇ ਪੁੱਛਦੇ ਸੀ, ਕੰਪਨੀਆਂ ਹੁੰਦੀਆਂ ਸੀ ਉਦੋਂ, ਅੱਜ ਕੱਲ੍ਹ ਤਾਂ ਆਪਣੇ ਆਪਣੇ ਚਲੋ ਸਾਰੇ ਜਣੇ ਕਰ ਰਹੇ ਨੇ। ਜੀ ਹਾਂਜੀ, ਕੰਪਨੀ ਗਾਇਕ ਕਲਾਕਾਰ ਨੂੰ ਪੁੱਛਦੀ ਸੀ, ਬੈਠ ਵੀ ਦੱਸ ਤੇਰੇ ਗਲੇ 'ਚ ਕੀ ਹੈ। ਫਿਰ ਉਸ ਤੋਂ ਬਾਅਦ ਸਮਾਂ ਆ ਗਿਆ ਅਤੇ ਕੰਪਨੀਆਂ ਕਹਿੰਦੀਆਂ ਵੀ ਗਲੇ ਨੂੰ ਛੱਡ, ਇਹ ਦੱਸ ਤੇਰੀ ਜੇਬ 'ਚ ਕੀ ਹੈ, ਤੈਨੂੰ ਅਸੀਂ ਰਿਲੀਜ਼ ਕਰਦੇ ਹਾਂ। ਅਤੇ ਹੁਣ ਸਮਾਂ ਇਹ ਹੈ, ਹੁਣ ਸਮਾਂ ਇਹ ਹੈ ਕਿ ਕੋਈ ਉਹ ਕੰਪਨੀਆਂ ਵੀ ਵਿੱਚੋਂ ਨਿਕਲ ਗਈਆਂ, ਅਤੇ ਹੁਣ ਆਪ ਹੀ ਬੰਦਾ ਹਿੰਮਤ ਕਰਕੇ ਟਰੈਕ ਬਣਾ ਕੇ ਪਾ ਦਿੰਦਾ ਯੂਟਿਊਬ 'ਤੇ, ਅਤੇ ਵਧੀਆ ਜਿਹੜੀ ਚੀਜ਼ ਆ ਉਹ ਚੱਲ ਜਾਂਦੀ ਹੈ। ਅਤੇ ਤੁਹਾਡਾ ਫਿਰ ਸਬੱਬ ਕਿਵੇਂ ਬਣਿਆ, ਸੌਖਿਆਂ ਹੀ ਆ ਗਿਆ ਪਹਿਲਾ ਟਰੈਕ, ਜੇ ਕਿਹੜਾ ਆਇਆ ਸੀ ਉਹ? ਪਹਿਲਾ ਟਰੈਕ ਮੈਂ ਵੀ ਉਦੋਂ ਮੈਨੂੰ ਯਾਦ ਹੈ ਜੀ, ਜਦੋਂ ਮੈਂ ਦਿਲਜੀਤ ਹੋਣਾ ਤੋਂ ਹਟਿਆ ਕੋਰਸ ਸਿੰਗਰ ਦੇ ਤੌਰ 'ਤੇ, ਤਾਂ ਉਸ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਮੈਂ ਆਪਣਾ ਕੁਛ ਪਲੈਨ ਕਰਾਂ ਐਂਡ ਉਹੀ ਗੱਲ ਕਿ ਕੰਪਨੀਆਂ ਕੋਲ ਗਏ ਐਂਡ ਉਹਨਾਂ ਦੀ ਪੈਸੇ, ਜਿੱਦਾਂ ਉਹਨਾਂ ਦਾ ਆਪਣਾ ਸਿਸਟਮ ਹੈ ਕੰਮ ਕਰਨ ਦਾ, ਕੋਈ ਪੈਸੇ ਮੰਗ ਰਿਹਾ, ਕੋਈ ਕਹਿ ਰਿਹਾ ਕਿ ਮੇਰੇ ਨਾਲ 10 ਸਾਲ ਲਈ ਬਾਉਂਡ ਹੋ ਜਾ, ਜੋ ਵੀ ਉਹਨਾਂ ਦਾ, ਚਲੋ ਆਪਣਾ ਤਰੀਕਾ ਹੁੰਦਾ ਸਾਰਿਆਂ ਦਾ ਸ਼ੋਆਂ ਵਾਸਤੇ ਵੀ, ਸ਼ੋਆਂ ਚੋਂ ਵੀ 90% ਹੋਊਗਾ। ਜੀ ਬਿਲਕੁਲ ਜੀ ਬਿਲਕੁਲ, ਪਰ ਮੈਨੂੰ ਏਦਾਂ ਲੱਗਿਆ ਕਿ ਨਹੀਂ, ਉਦੋਂ ਮੈਨੂੰ ਯਾਦ ਹੈ ਉਦੋਂ ਬੱਬਲ ਦਾ ਯੂਟਿਊਬ, ਬੱਬਲ ਹੋਣਾ ਕਰਕੇ ਸ਼ੈਰੀਮਾਨ ਦਾ ਗਾਣਾ ਹਿੱਟ ਹੋਇਆ ਸੀ, ਬਾਈ ਸਤਿੰਦਰ ਸਰਤਾਜ ਹੋਣਾ ਕਰਕੇ ਸਾਨੂੰ ਸਾਰਿਆਂ ਨੂੰ ਯੂਟਿਊਬ ਬਾਰੇ ਪਤਾ ਲੱਗਾ ਸੀ, ਇੱਕ ਯੂਟਿਊਬ ਚੀਜ਼ ਹੈ ਜਿਹਦੇ ਤੇ ਆਪਾਂ ਗਾਣਾ ਪਾ ਦਿੰਦੇ ਹਾਂ ਐਂਡ ਹੌਲੀ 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 ਕਰਕੇ ਸਰੋਤਿਆਂ ਤੱਕ ਪਹੁੰਚ ਜਾਂਦਾ। ਸੋ ਮੈਂ ਵੀ ਆਪਣੀ ਸ਼ੁਰੂਆਤ ਯੂਟਿਊਬ ਤੋਂ ਹੀ ਕੀਤੀ ਜੀ ਐਂਡ ਪਹਿਲਾ ਗਾਣਾ ਮੈਂ ਸਲੋ ਜਿਹਾ ਸੌਂਗ ਸੀਗਾ, ਸਿਰਫ ਕੀਬੋਰਡ ਦੇ ਉੱਤੇ ਮੈਂ ਉਹ ਗਾ ਕੇ ਪਹਿਲੀ ਵਾਰ ਪਾਇਆ ਸੀ, ਜਿਹਦੇ ਤੋਂ ਹੌਲੀ ਹੌਲੀ ਕਰਕੇ, ਬਹੁਤ ਸਲੋ ਸਲੋ ਕਰਕੇ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ ਪਤਾ ਲੱਗਿਆ ਕਿ ਹਾਂ ਇੱਕ ਇਹ ਵੀ ਮੁੰਡਾ ਐਂਡ ਬਹੁਤ ਪਿਆਰ ਦਿੱਤਾ ਸਾਰਿਆਂ ਨੇ ਐਂਡ ਹੁਣ ਪਰਮਾਤਮਾ ਦੀ ਕਿਰਪਾ ਨਾਲ ਹਜੇ ਤੱਕ ਸਾਰੇ ਜੁੜੇ ਹੋਏ ਨੇ। ਤੇ ਫਿਰ 2016 ਦੇ ਵਿੱਚ ਸੀ ਸ਼ਾਇਦ ਇਹ ਗੀਤ ਪਹਿਲਾਂ ਪਾਇਆ? ਮੈਂ ਪਹਿਲਾਂ ਪਾਇਆ ਸੀ 2009 ਦੇ ਵਿੱਚ। 9 ਦੇ ਵਿੱਚ, ਅੱਛਾ, ਕਿਹੜਾ ਸੀਗਾ ਗੀਤ? 2012 ਆਪਣਾ ਆਪਣਾ ਹਜੇ ਉਹ ਵੀ ਪੈਂਡਿੰਗ ਪਿਆ ਤੁਹਾਡੇ ਸਿਰ, ਜਿਹੜਾ ਫਿਲਮਾਂ ਵਾਲੀਆਂ 2 ਲਾਈਨਾਂ। ਅਤੇ ਪਹਿਲਾਂ ਫਿਰ ਇਹ ਸੁਣਾ ਦਿਓ, 2000 ਜਿਹੜਾ ਪਹਿਲਾ ਗੀਤ ਤੁਸੀਂ ਪਾਇਆ ਸੀਗਾ ਜੀ, ਉਹ 2 ਲਾਈਨਾਂ ਸੁਣਾ ਦਿਓ। ਕੀਬੋਰਡ ਤੇ ਗੀਤ ਸੀ ਕਿ ਨੀ ਮੈਂ ਤੇਰੇ ਨਾਲ ਕਰਦਾ ਪਿਆਰ, ਮੈਂ ਬਿਨਾ ਤੇਰੇ ਰਹਿ ਨਹੀਂ ਸਕਦਾ, ਤੈਨੂੰ ਵੇਖ ਮਿਲੇ ਦਿਲ ਨੂੰ ਕਰਾ, ਮੈਂ ਬਿਨਾ ਤੇਰੇ ਰਹਿ ਨਹੀਂ ਸਕਦਾ, ਨੀ ਮੈਂ ਤੇਰੇ ਨਾਲ ਕਰਦਾ ਪਿਆਰ। ਬਹੁਤ ਥੈਂਕ ਯੂ ਭਾਜੀ, ਬਹੁਤ ਖੂਬਸੂਰਤ ਗੀਤ ਸੀ ਇਹ ਵੀ। ਥੈਂਕ ਯੂ, ਸਾਰੇ ਗੀਤ ਤੁਹਾਡੇ ਤੋਂ, ਸਾਰੇ ਹੀ ਗੀਤ ਬਹੁਤ ਵਧੀਆ। ਵਾਸਤਾ ਗੀਤ ਵੀ ਗੱਲ ਕਰ ਲਈਏ, ਡਿਜ਼ਾਇਰ ਵੀ ਆਇਆ ਸੀ ਤੁਹਾਡਾ, ਦਿਲ ਇੱਕ ਵਾਰੀ, ਮੇਰਾ ਗੁੱਡ ਲੱਕ, ਸਾਰੇ ਗੀਤ ਬਹੁਤ ਵਧੀਆ ਸੀ। ਪਰ ਸਾਡੇ ਮੁੰਡਾ ਨਿਊਯਾਰਕ ਦੇ ਵਿੱਚ ਜਿਹੜਾ ਸਟੂਡੀਓ ਦੇ ਵਿੱਚ ਬੈਠਾ ਨਾਲ ਇਸ ਟਾਈਮ ਜੁੜਿਆ, ਮੈਂ ਕੈਲੀਫੋਰਨੀਆ 'ਚ, ਅਤੇ ਉਹ ਕਹਿੰਦਾ ਸੀ ਜੀ ਮੇਰੀ ਫਰਮਾਇਸ਼ ਹੈਗੀ ਵੀ ਜੇ ਮੁੜ ਕੇ ਨਾ ਮੇਰੇ ਕੋਲ ਆਇਆ ਅਤੇ ਗੀਤ ਜਿਹੜਾ, ਉਹ ਕਹਿੰਦਾ ਜ਼ਰੂਰ ਸੁਣਿਓ ਵੀ ਮੈਂ ਗੀਤ ਉਹ ਬਹੁਤ ਸੁਣਿਆ। ਚਲੋ ਅਸੀਂ ਉਹ ਵੀ ਸੁਣਾਂਗੇ ਜ਼ਰੂਰ। ਅਤੇ ਹੁਣ ਤੱਕ ਫਿਰ ਕਿੰਨੇ ਟਰੈਕ ਆ ਗਏ ਭਾਅ ਜੀ ਤੁਹਾਡੇ?
ਭਾਜੀ ਸੱਚੀ ਗੱਲ ਆ, ਮੈਂ ਗਿਣੇ ਨਹੀਂ ਜੀ। 2009 ਤੋਂ ਲੈ ਕੇ ਹੁਣ ਤੱਕ ਤਕਰੀਬਨ 40 ਤੋਂ 50 ਵਿੱਚ ਫਿਲਮਾਂ ਦੇ ਗਾਣੇ, ਕਿਉਂਕਿ ਕੁਦਰਤੀ ਮੈਂ ਬਹੁਤ ਭਾਗਾਂ ਵਾਲਾ ਕਿ ਮੈਨੂੰ ਫਿਲਮਾਂ 'ਚ ਬਹੁਤ ਗਾਉਣ ਦਾ ਮੌਕਾ ਮਿਲਿਆ। ਬੇਸ਼ੱਕ ਅਮਰਿੰਦਰ ਵੀਰੇ ਦੀ ਫਿਲਮ ਹੋਵੇ ਜਾਂ ਐਮੀ ਦੀਆਂ ਫਿਲਮਾਂ ਹੋਣ ਜਾਂ ਕੋਈ ਵੀ, ਤਕਰੀਬਨ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਮੈਂ ਗਾਇਆ ਜੀ। ਸੋ ਕੁੱਲ ਮਿਲਾ ਕੇ ਮੇਰੇ ਖਿਆਲ 40 ਤੋਂ 50 ਗੀਤ ਜਿਹੜੇ ਹੁਣ ਤੱਕ ਆ ਗਏ ਹੋਣਗੇ, ਪਰ ਮੈਨੂੰ ਪ੍ਰੋਪਰ ਨੰਬਰ ਨਹੀਂ ਯਾਦ। ਮੈਂ ਕਹਾਂ ਨਹੀਂ, ਅਸੀਂ ਜੇ ਫਿਲਮ ਦੀ ਗੱਲ ਛੱਡ ਦਈਏ, ਲਾਸਟ ਟਰੈਕ ਉਹਦਾ ਕਿਹੜਾ ਸੀਗਾ? ਲਾਸਟ ਲਾਸਟ ਟਰੈਕ ਮੇਰਾ ਗੁੱਡ ਲੱਕ ਸੀਗਾ ਜੀ, ਗੁੱਡ ਲੱਕ ਤੋਂ ਪਿੱਛੇ ਹੁਣ ਤੋਂ 15 ਕੁ ਦਿਨ ਪਹਿਲਾਂ ਰਿਲੀਜ਼ ਹੋਇਆ ਫਿਲਮ, ਥੋੜ੍ਹੇ ਦਿਨ ਪਹਿਲਾਂ। ਅੱਛਾ, ਨਹੀਂ ਵਧੀਆ, ਸਾਰੇ ਟਰੈਕ ਤੁਹਾਡੇ ਬਹੁਤ ਵਧੀਆ। ਅਤੇ ਇੱਕ ਹੁਣ ਆਉਣ ਵਾਲਿਆਂ ਦੀ ਵੀ ਅਸੀਂ ਗੱਲ ਕਰ ਲਈ ਜੀ, ਫਿਰ ਤੁਹਾਡੇ ਕੋਲ ਇੱਕ ਅੱਧਾ ਗੀਤ ਸੁਣਾਂਗੇ। ਆਉਣ ਵਾਲੀਆਂ ਫਿਲਮਾਂ ਦੀ ਵੀ ਫਿਰ ਤੁਹਾਨੂੰ ਆਫਰ ਸ਼ੁਰੂ ਹੋ ਗਈ ਹੋਏਗੀ ਜਦੋਂ ਯਾਰਨ ਮੁੱਲੇ ਦੀ ਸ਼ੂਟਿੰਗ ਸ਼ੁਰੂ ਹੋਏਗੀ, ਕਿਉਂਕਿ ਕਾਫੀ ਦੇਰ ਪਹਿਲਾਂ ਹੀ ਸ਼ੂਟਿੰਗ ਸ਼ੁਰੂ ਹੋਈ ਆ। ਮਾਰਚ ਦੇ ਵਿੱਚ ਪਹਿਲਾਂ ਫਿਲਮ ਰਿਲੀਜ਼ ਹੋਣੀ ਸੀ ਅਤੇ ਕੋਵਿਡ ਕਰਕੇ ਲੇਟ ਹੋ ਗਈ। ਅਤੇ ਫਿਲਮਾਂ ਵਾਲੇ ਪਾਸੇ ਪਹਿਲਾਂ ਦੱਸ ਦਿਓ ਵੀ ਚੱਲ ਰਿਹਾ ਕੋਈ ਪ੍ਰੋਜੈਕਟ, ਕਿਸੇ ਨਾਲ ਗੱਲਬਾਤ, ਕੋਈ ਆਉਣ ਵਾਲੀ ਫਿਲਮ? ਭਾਜੀ ਗੱਲਬਾਤ ਹੀ ਚੱਲ ਰਹੀ ਹੈ ਜੀ, ਹਜੇ ਤੱਕ ਕੁਛ ਵੀ ਲੋਕ ਨਹੀਂ ਗਾ, ਬਿਕੋਜ਼ ਮੈਨੂੰ ਇੱਦਾਂ ਸੀਗਾ ਕਿ ਮੈਂ ਪਹਿਲਾਂ ਇਹ ਫਿਲਮ ਰਿਲੀਜ਼ ਹੋ ਜਾਵੇ, ਐਂਡ ਕਿਉਂਕਿ ਹੌਲੀ ਹੌਲੀ ਕਰਕੇ ਮੇਰਾ ਵੀ ਕੌਨਫੀਡੈਂਸ, ਮੇਰਾ ਵੀ ਯਕੀਨ ਜਿਹਾ ਬਣ ਗਿਆ ਸੀ ਕਿ ਇਹ ਫਿਲਮ ਨਾਲ ਮੈਨੂੰ ਮੇਰਾ ਕੰਮ ਜਿਹੜਾ ਆ ਉਹ ਸਰੋਤਿਆਂ ਤੱਕ ਐਂਡ ਸਾਡੀ ਇੰਡਸਟਰੀ ਤੱਕ ਪਹੁੰਚ ਜਾਵੇ ਕਿ ਮੈਂ ਕਿੱਦਾਂ ਦਾ ਕੀਤਾ। ਫਿਰ ਉਸ ਤੋਂ ਬਾਅਦ ਅਗਲਾ ਸਟੈਪ ਜੋ ਵੀ ਲਵਾਂਗੇ, ਕਿਉਂਕਿ ਮੇਰੀ ਆਦਤ ਆ ਮੈਂ ਕਾਹਲੀ ਨਹੀਂ ਕਰਦਾ ਜੀ ਬਿਲਕੁਲ, ਨਾ ਮੈਂ ਗਾਣਿਆਂ 'ਚ ਕਾਹਲੀ ਕਰਦਾ ਐਂਡ ਨਾ ਮੈਂ ਹੁਣ ਫਿਲਮਾਂ 'ਚ ਕਰੂੰਗਾ। ਸੋ ਬਸ ਇਹੀ ਇੱਕ ਸੋਚ ਹੈ ਕਿ ਚੰਗਾ ਕਰਨਾ ਜਦੋਂ ਵੀ ਕਰਨਾ, ਭਾਵੇਂ ਘੱਟ ਕਰੀਏ। ਸੋ ਇੱਦਾਂ ਹੀ ਹੁਣ ਮੈਨੂੰ ਕੋਈ ਕਾਹਲੀ ਨਹੀਂ, ਪਰ ਇਹ ਆ ਵੀ ਚੰਗੀ ਚੀਜ਼ ਨੂੰ ਹੀ ਕਰਾਂਗੇ, ਐਂਡ ਆਪਣੇ ਆਪ 'ਤੇ ਹੌਲੀ ਹੌਲੀ ਯਕੀਨ ਬਣਨਾ ਸ਼ੁਰੂ ਹੋਇਆ ਵੀ ਹਾਂ ਮੈਂ ਵੀ ਕਰ ਸਕਦਾ, ਐਂਡ ਪਰਮਾਤਮਾ ਕਰੇ ਕਿ ਸਾਰਿਆਂ ਨੂੰ ਵੀ ਪਸੰਦ ਆਵੇ ਕੰਮ, ਅਤੇ ਫਿਰ ਅੱਗੇ ਹੌਲੀ ਹੌਲੀ ਕਰਾਂਗੇ, ਪਰ ਹਜੇ ਤੱਕ ਕੁਛ ਨਹੀਂ ਹੈ। ਮੈਂ ਉਦਣ ਨਵਪ੍ਰੀਤ ਬੰਗਾ ਨਾਲ ਵੀ ਗੱਲ ਕਰ ਰਿਹਾ ਸੀ, ਅਤੇ ਮੈਂ ਇਹੀ ਗੱਲ ਉਹਨਾਂ ਨਾਲ ਵੀ ਕੀਤੀ ਸੀ, ਤੁਹਾਡੀ ਫਿਲਮ ਦੇ ਵਿੱਚ ਬਾਕੀ ਤਾਂ ਚਲੋ ਵੱਖਰਾ ਹੋਏਗਾ ਹੀ, ਵਿਲੱਖਣਤਾ ਹੋਏਗੀ ਹੋਈ। ਇੱਕ ਵਿਲੱਖਣਤਾ ਇਹ ਹੈ ਵੀ ਪਿਛਲੇ ਦਿਨਾਂ 'ਚ ਬੰਦੇ ਵਿਹਲੇ ਸੀ ਅਤੇ ਫਿਲਮਾਂ ਬਹੁਤ ਦੇਖੀਆਂ ਪੰਜਾਬੀ ਯੂਟਿਊਬ 'ਤੇ, ਤਾਂ ਪਤਾ ਹੀ ਨਹੀਂ ਲੱਗਦਾ ਸੀ 4-5 ਫਿਲਮਾਂ ਦੇਖੀਆਂ 'ਚੋਂ ਕਿਹੜੀ ਫਿਲਮ ਦੇਖੀ ਹੈ, ਕਿਹੜੀ ਫਿਲਮ ਦਾ ਐਕਟਰ ਹੈ, ਕਿਹੜੀ ਫਿਲਮ ਦਾ ਡਾਇਲੌਗ ਹੈ, ਕਿਉਂਕਿ ਉਹੀ ਭੂਆ, ਉਹੀ ਫੁੱਫੜ, ਉਹੀ ਮਾਮੇ ਸਾਰੀਆਂ ਫਿਲਮਾਂ ਦੇ ਵਿੱਚ ਤਕਰੀਬਨ ਤਕਰੀਬਨ ਹੁੰਦੇ, ਤਾਂ ਉਹੀ ਕੰਸੈਪਟ ਤਕਰੀਬਨ ਅਲੱਗ ਲੈਂਦਾ। ਸੋ ਇੱਕ ਇਹ ਵੀ ਵੱਖਰਾਪਨ ਤੁਹਾਡੀ ਫਿਲਮ ਦੇ ਵਿੱਚ ਹੈਗਾ, ਤੁਸੀਂ ਇਹ ਮਹਿਸੂਸ ਕੀਤਾ ਜਾਂ ਨਹੀਂ? ਬਿਲਕੁਲ ਕੀਤਾ ਭਾਜੀ ਬਿਲਕੁਲ, ਇਹ ਚੀਜ਼ਾਂ ਦੇਖਣ ਨੂੰ, ਕਿਉਂਕਿ ਆਪਾਂ ਪਿਛਲੇ ਕੋਰੋਨਾ ਕੋਵਿਡ ਟਾਈਮ 'ਚ ਤਾਂ ਆਪਾਂ ਸਾਰਿਆਂ ਨੇ ਬਹੁਤ ਸਾਰਾ ਸਿਨੇਮਾ ਦੇਖਿਆ, ਐਂਡ ਇਹ ਜੋ ਤੁਸੀਂ ਗੱਲ ਕਹਿ ਰਹੇ ਹੋ ਇਹ ਤਕਰੀਬਨ ਗੱਲ ਬਿਲਕੁਲ ਸੱਚ ਹੈ। ਸੋ ਪਰ ਇਹ ਹੈ ਕਿ ਹੈਰੀ ਦਾ ਨਜ਼ਰੀਆ ਥੋੜ੍ਹਾ ਜਿਹਾ ਫਿਲਮ ਨੂੰ ਲੈ ਕੇ, ਸਾਡੀ ਨੂੰ ਲੈ ਕੇ ਹੋਰ ਸੀਗਾ, ਐਂਡ ਉਹਨੇ ਬਹੁਤ ਯਕੀਨ ਨਾਲ ਹਰ ਇੱਕ ਇਕੱਲੇ ਇਕੱਲੇ ਕਰੈਕਟਰ 'ਤੇ ਕੰਮ ਕੀਤਾ। ਜਦੋਂ ਤੁਸੀਂ ਦੇਖੋਗੇ ਤਾਂ ਮਤਲਬ ਥੋੜ੍ਹਾ ਹੋਰ ਥੋੜ੍ਹਾ ਸਾਡੇ 'ਤੇ, ਸਿਨੇਮੇ 'ਤੇ ਸਾਰਿਆਂ 'ਤੇ ਯਕੀਨ ਹੋਰ ਵਧੂਗਾ, ਮੈਨੂੰ ਵੀ ਪੱਕਾ ਯਕੀਨ ਹੈ ਜੀ। ਇਸ ਤੋਂ ਪਹਿਲਾਂ ਜੀ ਅਸੀਂ ਵਿਦਾ ਲਈਏ, ਅਤੇ ਇੱਕ ਤਾਂ ਮੈਂ ਫਿਲਮ ਵਾਲਾ ਗੀਤ ਮੈਂ ਵੀ ਚਾਹੁੰਦਾ ਅਤੇ ਸਾਡੇ ਦਰਸ਼ਕ ਵੀ ਚਾਹੁੰਦੇ ਨੇ, ਜ਼ਰੂਰ ਦੋ ਲਾਈਨਾਂ ਜੀ ਜਿਹੜਾ ਤੁਸੀਂ ਗਾਇਆ। ਹਾਂ ਜੀ, ਜਿਹੜਾ ਮੈਂ ਗਾਇਆ ਜੀ, ਔਣ ਗਾਲਬ ਦੇ ਸ਼ੇਰਨੀ ਜ਼ਬਾਨ ਤੇ ਦੇਖ ਮਜਨੂ ਜੇ ਹੋ ਗਏ ਮੇਰੇ ਹਾਲ ਨੇ, ਪੇਸ਼ ਚਲਦੀ ਨਾ ਕਿਤੇ ਵੀ ਅਕਲ ਦੀ ਰੂਹ ਤੇ ਪਾਰੂ ਪਈ ਜਾਂਦੇ ਤੇਰੇ ਖਿਆਲ ਨੇ, ਬਣ ਚੁੱਕੇ ਐ ਮਜ਼ਾਕ ਕਿਰਦਾਰ ਦਾ ਪਰ ਦੱਸ ਦੇ ਕਹਾਣੀ ਮੇਰੇ ਯਾਰ ਨੇ, ਲੱਗਦਾ ਨਾ ਕਿਤੇ ਮੇਰਾ ਜੀ ਨੀ ਨੀਂਦਰਾਂ ਵੀ ਹੋ ਗਈਆਂ ਫਰਾਰ ਨੇ, ਲੱਗਦਾ ਨਾ ਕਿਤੇ ਮੇਰਾ ਜੀ ਨੀ ਨੀਂਦਰਾਂ ਵੀ ਹੋ ਗਈਆਂ ਫਰਾਰ ਨੇ। ਵਾਹ ਜੀ ਵਾਹ ਜੀ, ਬਹੁਤ ਵਧੀਆ। ਅਤੇ ਅਖੀਰ ਦੇ ਵਿੱਚ ਸੁਨੇਹਾ ਸਾਡੇ ਦਰਸ਼ਕਾਂ ਨੂੰ, ਇੱਕ ਤਾਂ ਫਿਲਮ ਵਾਸਤੇ ਸੱਦਾ ਦੇ ਦਿਓ ਵੀ ਜ਼ਰੂਰ ਪਿਆਰ ਦੇਣ, ਹੁੰਗਾਰਾ ਦੇਣ, ਅਤੇ ਦੂਜਾ ਫਿਰ ਆਪਾਂ ਕੋਈ ਸੁਨੇਹਾ, ਅਤੇ ਤੀਜਾ ਜਿਹੜਾ ਦੋ ਲਾਈਨਾਂ ਆਪਾਂ ਅਖੀਰ ਦੇ ਵਿੱਚ ਜ਼ਰੂਰ ਸੁਣਾਂਗੇ ਜੀ, ਸਾਡੇ ਨਿਊਯਾਰਕ ਤੋਂ ਸੁਖਦੀਪ ਸੰਘਾ ਦੀ ਫਰਮਾਇਸ਼। ਮੈਂ ਬਾਈ ਹੁਣਾਂ ਦੀ ਫਰਮਾਇਸ਼ ਹੀ ਮੈਨੂੰ ਲੱਗਦਾ ਗਾ ਦਿੰਦਾ ਹਨਾ, ਫਿਰ ਠੀਕ ਚਲੋ ਠੀਕ ਹੈ। ਉਹਦਾ ਕਿ ਤੂੰ ਰੋਏਗਾ ਪਛਤਾਏਗਾ ਹੱਥ ਕੰਨਾਂ ਨੂੰ ਲਾਏਗਾ, ਦਿਨ ਵਿੱਚ ਹੀ ਦਿਸੂ ਹਨੇਰਾ ਸੁਣਨਾ ਵੇ ਚਾਰ ਚੁਫੇਰਾ, ਯਾਦ ਮੇਰੀ ਨੇ ਯਾਰਾ ਤੈਨੂੰ ਪਾ ਲੈਣਾ ਏ ਤੇਰਾ, ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਵੇ ਨਾ ਬਦਲ ਦਈ ਮੇਰਾ, ਨਾ ਬਦਲ ਦਈ ਮੇਰਾ। ਕਿਆ ਬਾਤ ਹੈ, ਕਿਆ ਬਾਤ, ਬਹੁਤ ਹੀ ਵਧੀਆ, ਬਹੁਤ ਹੀ ਖੂਬਸੂਰਤ ਸਾਰੇ ਗਾਣੇ ਤੁਹਾਡੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਆਏ ਸਾਡੇ ਨਾਲ ਜੁੜੇ ਔਰ ਫਿਲਮ ਦੀ ਵੀ ਗੱਲ ਕੀਤੀ ਅਤੇ ਬਾਕੀ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ, ਅਤੇ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਭਾਜੀ,
ਤੁਹਾਡਾ ਖਾਸ ਤੌਰ ਤੇ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ। ਐਂਡ ਜਿਹੜੇ ਵੀ ਦੋਸਤ ਮੈਨੂੰ ਮੇਰੇ ਚਾਹੁਣ ਵਾਲੇ ਪਿਆਰੇ ਦਰਸ਼ਕ ਦੇ ਜੀ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਿ ਸਾਡੀ ਫਿਲਮ ਪਹਿਲੀ ਫਿਲਮ ਯਾਰਨ ਮੁੱਲੇ ਰਿਟਰਨਸ ਰਿਲੀਜ਼ ਹੋ ਚੁੱਕੀ ਹੈ 10 ਸਪਤੰਬਰ ਨੂੰ। ਤੁਸੀਂ ਜਿੱਥੇ ਵੀ ਦੇਖ ਸਕਦੇ ਹੋ ਜਾ ਕੇ ਜ਼ਰੂਰ ਦੇਖਿਓ। ਐਂਡ ਤੁਹਾਡੇ ਮੈਸੇਜਸ ਦਾ, ਤੁਹਾਡੇ ਹੌਸਲੇ ਦਾ ਮੈਨੂੰ ਇੰਤਜ਼ਾਰ ਰਹੂਗਾ। ਚੰਗਾ ਮਿਊਜ਼ਿਕ ਸੁਣੋ, ਚੰਗੇ ਗਾਣੇ ਸੁਣੋ, ਚੰਗੀਆਂ ਫਿਲਮਾਂ ਦੇਖੋ। ਐਂਡ ਕੋਸ਼ਿਸ਼ ਕਰੋ ਕਿ ਆਪਾਂ ਜਿੱਥੇ ਤੱਕ ਹੋ ਸਕਦਾ ਆਪਣੀ ਆਪਣੀ ਇੰਡਸਟਰੀ ਨੂੰ, ਆਪਣੇ ਪੰਜਾਬੀ ਬੋਲੀ ਨੂੰ ਆਪਾਂ ਪਿਆਰ ਦੇਈਏ ਅਤੇ ਸਪੋਰਟ ਕਰੀਏ, ਐਂਡ ਹੋਰ ਅੱਗੇ ਲੈ ਕੇ ਜਾਈਏ। ਜੀ ਬਿਲਕੁਲ, ਇਹ ਪ੍ਰੋਗਰਾਮ ਜਿਹੜਾ ਆਪਣਾ ਇਸ ਸਮੇਂ ਆਸਟ੍ਰੇਲੀਆ ਨਿਊਜ਼ੀਲੈਂਡ ਵਿੱਚ ਜ਼ਰੂਰ ਦੇਖਿਆ ਹੋਏਗਾ, ਲੋਕਾਂ ਨੇ ਇੰਗਲੈਂਡ ਦੇ ਵਿੱਚ ਵੀ ਦੇਖਿਆ ਹੋਏਗਾ, ਇੰਡੀਆ ਦੇ ਕੁਝ ਹਿੱਸੇ ਵਿੱਚ ਵੀ ਹੈਗਾ, ਅਤੇ ਕਨੇਡਾ ਅਮੈਰੀਕਾ ਤਾਂ ਹੈ ਹੀ ਹੈ। ਸੋ ਸਭ ਨੂੰ ਬੇਨਤੀ ਕਰਦੇ ਜੀ, ਜ਼ਰੂਰ ਚੰਗੀ ਚੀਜ਼ ਨੂੰ, ਚੰਗੀ ਫਿਲਮ ਨੂੰ ਹੁੰਗਾਰਾ ਦੇਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਭ, ਫਿਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ ਜੀ ਭਾਅ ਜੀ, ਬਹੁਤ ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ, ਥੈਂਕ ਯੂ ਜੀ। ਪ੍ਰਭ ਗਿੱਲ ਜੀ ਸਾਡੇ ਨਾਲ ਜੁੜੇ ਹੋਏ ਸੀ, ਇੰਡੀਆ ਤੋਂ ਇਸ ਟਾਈਮ ਚੰਡੀਗੜ੍ਹ ਦੇ ਵਿੱਚੋਂ ਫਿਲਮ ਦਾ ਪ੍ਰੀਮੀਅਰ ਜਿਹੜਾ ਉਹ ਹੋ ਚੁੱਕਾ ਹੈ। ਬਹੁਤ ਵਧੀਆ ਫਿਲਮ, ਜਿਨ੍ਹਾਂ ਨੇ ਵੀ ਪ੍ਰੀਮੀਅਰ ਦੇ ਵਿੱਚ ਦੇਖੀ ਉਹਨਾਂ ਨੇ ਦੱਸਿਆ ਵੀ ਫਿਲਮ ਦੇ ਬਹੁਤ ਵਧੀਆ ਹੈਗੀ ਆ। ਸੋ ਅਸੀਂ ਵੀ ਜਿੱਥੇ ਕਿਤੇ ਜਾ ਸਕਦੇ ਸਾਨੂੰ ਜ਼ਰੂਰ ਥੀਏਟਰ ਦੇ ਵਿੱਚ ਜਾ ਕੇ ਫਿਲਮ ਦੇਖਣੀ ਚਾਹੀਦੀ ਹੈ। ਆਮ ਤੌਰ 'ਤੇ ਅਸੀਂ ਲਾਲਚ ਕਰ ਜਾਂਦੇ ਹਾਂ ਜੀ, ਚਲੋ ਟੀ ਵੀ 'ਤੇ ਆਜੂਗੀ ਅਤੇ ਇੱਥੇ ਆਜੂ ਜਾਂ ਉੱਥੇ ਆਜੂਗੀ, ਤਾਂ ਉਹ ਇੱਥੇ ਉੱਥੇ ਵਾਲਾ ਜਿਹੜਾ ਮਜ਼ਾ ਉਹ ਨਹੀਂ ਆਉਂਦਾ ਜੋ ਅਸੀਂ ਬਾਹਰ ਜਾ ਕੇ ਸਿਨੇਮਿਆਂ ਦੇ ਵਿੱਚ ਜਾ ਕੇ ਫਿਲਮ ਦੇਖਦੇ ਹਾਂ। ਸੋ ਜ਼ਰੂਰ ਦੇਖੋ। ਪ੍ਰੋਗਰਾਮ ਦਾ ਸਮਾਂ ਖਤਮ ਹੈ ਜੀ, ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਏਗਾ। ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ ਤੋਂ ਇਲਾਵਾ ਟਵਿੱਟਰ, ਵਟਸਐਪ, ਮੇਰਾ ਸੈੱਲ ਨੰਬਰ 209-475-33 ਵਾਰ ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਤੇ ਕੱਲ੍ਹ ਨੂੰ ਯਾਨੀ ਕਿ ਸ਼ੁੱਕਰਵਾਰ LA ਦੇ ਵਿੱਚ ਹੋਵਾਂਗੇ, ਅਤੇ ਸ਼ਨੀਵਾਰ ਜਿਹੜਾ ਹੈਗਾ ਰਿਹਰਸਲ ਜਿਹੜੀ ਆ ਮਿਸ ਐਂਡ ਮਿਸ ਪੰਜਾਬ ਐਂਡ USA ਜਿਹੜਾ ਕਿ 16 ਅਕਤੂਬਰ ਨੂੰ ਪ੍ਰੋਗਰਾਮ ਹੋਣ ਜਾ ਰਿਹਾ, ਉਹਦੀ ਪਹਿਲੀ ਰਿਹਰਸਲ ਜਿਹੜੀ ਹੈ ਉਹ 11 ਸਤੰਬਰ ਨੂੰ ਉੱਥੇ ਹੋ ਰਹੀ ਹੈ। ਉੱਥੇ ਬਹੁਤ ਸਾਰੀਆਂ ਲੇਡੀਜ਼ ਕੁੜੀਆਂ ਆ ਰਹੀਆਂ ਨੇ, ਉਹਨਾਂ ਦੀ ਅਸੀਂ ਸ਼ੂਟਿੰਗ ਕਰਕੇ ਬਕਾਇਦਾ ਫਿਰ ਤੁਹਾਨੂੰ ਟੀ ਵੀ 'ਤੇ ਦਿਖਾਵਾਂਗੇ। ਅਤੇ ਕੱਲ੍ਹ ਨੂੰ LA ਦੇ ਵਿੱਚ ਦੋਸਤ ਮਿੱਤਰ ਜਿਹੜੇ ਹੈਗੇ ਨੇ ਉਹਨਾਂ ਨੂੰ ਮਿਲਾਂਗੇ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।